वाहेगुरु प्यार विच गज के आखो सतनाम दया दे प्रकरण दी महाराज सेवा ले रहे गुरु घर विच हीरे लाल छुपे ने वाहिगुरु तुहाडे विच्चों जिदे कोलों भी डूंगी चुभी मरवा लवे आखो सतनाम अज बारहवीं दया दी बारी है पहलियां यारां दया बोल के जो आप जी ने वेरवे नाल सरवण कीतियां
गुरु साहब की बख्शी सदका पहली दया जो तुहानू वाहिगुरु ने साधन दिते ने उन्ना साधना राही किसे दूजे नू शरीर का सुख मिले। दूजी दया बोलां च दया एक एक दया इन्नी जरूरी है जे साढ़े अंदर आ दया नहीं आई कि मेरे को दूजे नू शरीर का सुख मिले साढ़े बोलां च दया नहीं आई मैं महाराज की हजूरी च कहना फिर कई बारी तुहाडी दस दस दिन की यात्रा भी खाते च नहीं पैंदी जे यात्रा विच तुहाडे बोलां च मिठास ना हो। इन्नियां जरूरी ने साड़ी भगती साड़ियां यात्रा साड़े गुरु घर वल कीते कम भी निफल जान तो बच जांदे ने जे बोलां च दया हो। एक दूजे दे शरीर नू सुख मिले ओ सुभा च दया हो। तीजी दया कोई तन करके रोगी है या तन करके दुखी है ओदी सेवा। चौथी दया किसे दे पड़दे कजने आखो सतनाम। पंजवी दया किसे टुटे नू गुरु नानक नाल जोड़ देना। छेवी दया किसे दे औगुणा नू गुणा च बदल देना। सतवीं दया आत्मक तरक्की विच किसे दी मदद करनी। अठवीं दया किसे नू खिमा कर देना ते नौवीं दया रूहानी शक्ति आ जे ते किसे दे भले लई वरतनी। दसवीं दया जिथे तुसी दया करनी है शरीर करके नहीं भी जा सकते घर बैठे हां मन करके दया कर सकते। ग्यारहवीं दया दुनियावी ते दरगाही विद्या उहदे राही वी धरती ते दया ते अज बारहवीं दया दी वारी सेवा लैणी जी। एक वारी पढ़ो पंक्ति फिर बारहवीं दया। ऐसा गुरु ऐसा गुरु वट पाई माया ऐसा गुरु वट पाई माया। गज के आखो सतनाम। ये बारहवीं दया बड़ी हैरानगी वाली हैरानगी वाली क्यों है जड़िया यारा दया सुनिया वो किसे ते कीतियां जांदियां किसे दूजे ते। बारहवीं दया है साध संग जी अपने ते दया करनी आखो सतनाम। उल्टी है अपने ते दया ये सारे झाती पायो। ये बारहवीं दया कहते अपने ते भी दया कीती हो के नहीं अपने ते दया ये छे पक्ष ने अपने मना जी वाहिगुरु कह के अरदास कर देना छे दे छे पंद्रह भी मिनट च सांझे हो जाने। अपने ते दया करने दे छे पक्ष है। पहला पक्ष है अपने ते दया करन दा पहला पक्ष है सारे झाती पायो कि अजे गुरु वाले बने हैं कि नहीं। ये पहला पक्ष है। खंडे बाटे दी दात अमृत दी लई कि नहीं। तीजा लफज मैं कहन लगा
अपने गुरु की वर्दी पाई है के नहीं? आखो सतनाम। चौथा लफज कहन लगा, अपने प्यो का पटा पाया कि नहीं? अपने ते दया वेखो, ये पहला पक्ष है। जितनिया भेणा बीबियां बैठिया वो जिन्हां ने बारहवीं दया का पहला पक्ष जे अपने ते नहीं भी अजे, साड़ी उन्हां दे भी चरणां ते नमस्कार है। पर एक जरूर दिमाग च रखियो कि कई भैणा ने पहला पक्ष बारहवीं दया का अपने ते नहीं किया, अजे पटा नहीं पाया, मोर नहीं लगी। नितने बहुत है, लेकिन जरूर ध्यान च रखियो बई, महापुरश कहिंदे सी नगोरी भगती ते गुरु वाली भगती दा जमीन असमान दा फर्क। बारहवीं दया अपने ते दया आपां किते नगोरी भगती ते नहीं कर रहे, बस एक अद्धी गल दे झाके वास्ते गुरु वाले बणी है। ये महापुरश बचन करदे सी, कहिंदे जेड़े फौजी ने वर्दी पाई होवे ना, वर्दी ਉਹਦਾ ਵਿਸ਼ੇਸ਼ ਸਤਿਕਾਰ ਹੁੰਦਾ। ਫੌਜੀ ਨੇ ਵਰਦੀ ਪਾਈ ਹੋਵੇ ਤੇ ਕੁਦਰਤੀ ਦੇਖੋ ਵੀ ਤੁਹਾਡੇ ਮਨ ਵਿੱਚ ਉਹਦੇ ਆਸੇ ਵੱਖਰਾ ਸਤਿਕਾਰ ਹੋਏਗਾ। ਉਹ ਫੌਜੀ ਨੇ ਵਰਦੀ ਨਾ ਪਾਈ ਹੋਵੇ ਤੇ ਆਪਾਂ ਕਈ ਵਾਰੀ ਕਹਿੰਦੇ ਹਾਂ पता ही कोई नहीं कौन तुरै जा रहा। वर्दी पाई हो वे, वो एक अलग जा सत्कार मिलता है। बारहवीं दया अपने ते, अपनी दया विच पहला पक्ष जे तू अपने गुरु गोबिंद सिंह दी वर्दी पाई होगी, तेरा भी दरगाह विच एक वखरा ही सत्कार होगा। मैनु एक बड़े लफज प्यारे लगे, ना वैसे अजीब जा, अनार सिंह ना है, अनार फल का ना है, किसी मां बाप ने रखा होना जो ना लिखा से कनेहा किताब विच। बाबा हरनाम सिंह जी रामपुर खेड़े आलियां को ए अनार सिंह ना दा एक व्यक्ति आया ते दर्शन कीते। महापुरशां दे कोल बैठा, जो माड़ी भेटा लिया रखी ते आऊं हाथ जोड़ के कहिंदा कहिंदा महापुरशो मेरी भी अरदास करियो भी मैनू दर्शन हो जाण गुरु दे। अनार सिंह नाए बाबा हरनाम सिंह जी रामपुर खेड़े वाले महापुरशां को लाया ते आके कहंदा जी मेरी भी अरदास करियो दर्शन हो जाण गुरु दे। हुण बड़ी तुहाडे पल्ले बन्नण वाली गल जे, जिन्हां ने पटा नहीं पाया, अमृत नहीं छकिया, चलो घरेलू कारण है, आले दुआले का कारण है, पर उन्हों जरा कोशिश करो गढ़ तोड़ो। आके कहिंदा जी मेरी अरदास करियो मैनू गुरु दे दर्शन हो। बाबा हरनाम सिंह जी रामपुर खेड़े वाले अगों पता की कहिंदे, कहिंदे अनार सिंह मैं जरूर करांगा, तैनू कलगियां ला दारे दवे, मैं जरूर अरदास करांगा तेरी, पर मैनू एक गल दस, अरदास करन वेले मैं लफज केड़े बोलां, तेरा संकेत की दिया,
ਅਰਦਾਸ ਕੌਣ ਕਰ ਰਿਹਾ? ਮੈਂ ਆਪਣੇ ਗੁਰੂ ਗੋਬਿੰਦ ਸਿੰਘ ਅੱਗੇ ਜਦੋਂ ਤੇਰੀ ਬੇਨਤੀ ਕਰਾਂਗਾ ਦਿਦਾਰਿਆਂ ਦੀ, ਬਾਬਾ ਹਰਨਾਮ ਸਿੰਘ ਜੀ ਕਹਿੰਦੇ ਵੀ ਕਿਹੜੇ ਲਫ਼ਜ਼ ਬੋਲਾਂ, ਸਤਿਗੁਰ ਨੂੰ ਕੀ ਕਹਾਂਗਾ? ਕੌਣ ਕਹਿੰਦਾ ਸੀ ਦਿਦਾਰੇ ਦਿਓ? ਅੱਗੋਂ ਕਹਿੰਦਾ ਜੀ ਤੁਸੀਂ ਕਹਿ ਦੇਣਾ ਵੀ ਤੁਹਾਡਾ ਸੇਵਕ ਕਹਿੰਦਾ ਸੀ ਦਿਦਾਰੇ ਦਿਓ। ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜਿਆ ਲਈ ਕਹਿੰਦੇ ਕਹਿੰਦੇ ਸੇਵਕ ਤੂੰ ਹੈ ਹੀ ਨਹੀਂ, ਸੇਵਕ ਅਜੇ ਤੂੰ ਬਣਿਆ ਹੀ। ਸੇਵਕ ਹੁੰਦਾ ਜਿਹਨੇ ਤਨ ਮਨ ਧਨ ਸੌਂਪਿਆ ਹੋਵੇ। ਕਹਿੰਦਾ ਜੀ ਫਿਰ ਸੇਵਕ ਨਾ ਕਹਿਣਾ ਤੇ ਆਹ ਦ੍ਰਿਸ਼ਟਾਂਤ ਦੇ ਦੇਣਾ ਵੀ ਤੁਹਾਡਾ ਸਿੱਖ ਕਹਿੰਦਾ ਸੀ। ਬਾਬਾ ਹਰਨਾਮ ਸਿੰਘ ਰਾਮਪੁਰ ਖੇੜੇ ਵਾਲੇ ਕਹਿੰਦੇ ਮਾਫ਼ੀ ਦਈਂ ਮਾਫ਼ੀ ਦਈਂ, ਮੈਂ ਕਿਵੇਂ ਕਹਾਂਗਾ ਤੁਹਾਡਾ ਸਿੱਖ ਕਹਿੰਦਾ? ਅਰਦਾਸ ਕਰਿਓ, ਕਿਉਂ ਤੂੰ ਅਜੇ ਕਲਗੀਆਂ ਵਾਲੇ ਦੇ ਵਿਹੜੇ 'ਚ ਬੈਠਾ ਨਹੀਂ, ਤੂੰ ਅਜੇ ਸਿੱਖ ਬਣਿਆ ਹੀ ਨਹੀਂ। ਵੇਖ ਲਓ ਜਿੰਨੇ ਆ ਬਾਰਵੀਂ ਦਇਆ ਦਾ ਪਹਿਲਾ ਪੱਖ ਹੀ ਨਹੀਂ ਪੂਰਾ ਕੀਤਾ, ਗੁਰੂ ਵਾਲਾ ਹੀ ਨਹੀਂ ਬਣਿਆ, ਕੋਈ ਮਹਾਂਪੁਰਸ਼ ਉਹਦੇ ਵਾਸਤੇ ਸਿੱਖ ਲਫ਼ਜ਼ ਵੀ ਨਹੀਂ ਵਰਤ ਸਕਦਾ, ਸੇਵਕ ਲਫ਼ਜ਼ ਵੀ ਨਹੀਂ ਵਰਤ ਸਕਦਾ, ਕਿਉਂ? ਤੇ ਇਹ ਦੋਵੇਂ ਲਫ਼ਜ਼ ਅਜੇ ਤੇਰੀ ਲਾਈਫ 'ਚ ਆਏ ਹੀ ਨਹੀਂ। ਮਹਾਰਾਜ ਦਾ ਬਚਨ ਹੈ, ਸਿੱਖ ਕੌਣ ਹੈ? ਤੂੰ ਸਿੱਖ ਲਫ਼ਜ਼ ਕਿਵੇਂ ਮੈਂ ਵਰਤਾਂ, ਸਿੱਖ ਕੌਣ ਹੈ? ਸਾਰੀਆਂ ਭੈਣਾਂ ਸਾਰੇ ਗੁਰਮੁਖ ਰਹਿਣੀ ਰਹੇ ਸੋਈ ਸਿੱਖ ਮੇਰਾ। ਰਹਿਣੀ ਰਹੇ ਸੋਈ ਸਿੱਖ ਮੇਰਾ, ਓ ਸਾਹਿਬ ਮੈਂ ਦੇਖ ਲਓ ਜੀ ਇਹ ਕਲਗੀਧਰ ਮਹਾਰਾਜ ਦੇ ਪਿਆਰ ਦੀਆਂ ਪੰਕਤੀਆਂ। ਬਾਬਾ ਹਰਨਾਮ ਸਿੰਘ ਜੀ ਕਹਿੰਦੇ ਮੈਂ ਵੀ ਨਹੀਂ ਕਹਿ ਸਕਦਾ ਤੁਹਾਡਾ ਸਿੱਖ ਅਰਦਾਸ ਕਰ ਰਿਹਾ, ਕਿਉਂ? ਤੂੰ ਅਜੇ ਸਿੱਖ ਬਣੇ ਹੀ ਨਹੀਂ। ਰਹਿਣੀ ਰਹੇ ਸੋਈ ਸਿੱਖ ਮੇਰਾ, ਤੇ ਇਹ ਗਾਂ ਜੇ ਪੁੱਛੋਗੇ ਰਹਿਣੀ ਹੈ ਕੀ, ਇਹ ਕਹਿੰਦੇ ਪ੍ਰਥਮ ਰਹਿਤ ਜੇ ਜਾਨ ਖੰਡੇ ਕੀ। ਸਟਾਰਟਿੰਗ ਸੋਈ ਸਿੰਘ ਪ੍ਰਧਾਨ ਅਵਰ ਨੱਪਾ ਹੁਲ ਜੋ ਲੈ, ਪਾਂਚ ਸਿੰਘ ਅਮਰਦੋ ਦੇਵੇ ਤਾਂ ਕੋ ਸਿਰ ਧਰ ਛੱਕ ਪੁਣ ਲੈ, ਪੁਨ ਮਿਲ ਪੰਚੋਂ ਰਹਿਤ ਜੋ ਭਾਖੇ ਤਾਂ ਕੋ ਮਨ ਮੈਂ ਦਿਲ ਕਰ ਰੱਖ। ਸਿਰਫ ਇਸ਼ਾਰਾ ਲੈਣਾ, ਇੱਕ ਪੂਰਨ ਮਹਾਂਪੁਰਸ਼ ਕਹਿੰਦਾ ਵੀ ਮੈਂ ਸਿੱਖ ਲਫ਼ਜ਼ ਵੀ ਤੇਰੇ ਲਈ ਅਰਦਾਸ 'ਚ ਕਿਵੇਂ ਵਰਤਾਂ? ਤੂੰ ਅਜੇ ਸਿੱਖ ਨਹੀਂ ਹੈਗਾ। ਅੱਜ ਕੋਈ ਨਾ ਕੋਈ ਹਲੂਣਾ ਮਨ ਨੂੰ ਅਜੇ ਜਿਹੜਾ ਜੇ ਸ਼ਰਮ ਕਰਕੇ ਵਿਹੜੇ 'ਤੇ ਨਹੀਂ ਬਹਿੰਦਾ, ਜਾਂ ਪਰਿਵਾਰਕ ਝਾਕੇ ਕਰਕੇ ਆਂਢ ਗੁਆਂਢ ਦੇ ਜਾਂ ਮਾਇਆ ਦੇ ਝਾਕੇ ਕਰਕੇ। ਬਾਰਵੀਂ ਦਇਆ ਆਪਣੇ 'ਤੇ, ਆਪਣੀ ਦਇਆ ਦਾ ਪਹਿਲਾ ਪੱਖ ਗੁਰੂ ਵਾਲੀ ਭਗਤੀ ਕਰ, ਨਿਗੁਰੀ ਭਗਤੀ ਨਾ ਮੋਰ ਲਵਾ। ਬੜੇ ਪਿਆਰ ਦੀ ਗੱਲ ਸੁਣਿਓ, ਇਹ ਅਨਾਰ ਸਿੰਘ ਦੇ ਇੱਥੇ ਸੱਟ ਵੱਜੀ। ਮਹਾਂਪੁਰਸ਼ ਕਹਿੰਦੇ ਵੀ ਮੈਂ ਤੇਰੇ ਲਈ ਸੇਵਕ ਲਫ਼ਜ਼ ਵੀ ਨਹੀਂ ਵਰਤ ਸਕਦਾ ਤੇ ਸਿੱਖ ਲਫ਼ਜ਼ ਵੀ ਨਹੀਂ, ਤੇਰੀ ਮੈਂ ਅਰਦਾਸ ਕਰਾਂ ਦਰਸ਼ਨ ਦਿਓ, ਲਫ਼ਜ਼ ਕੀ ਵਰਤਾਂ? ਤੂੰ ਸਿੱਖ ਵੀ ਨਹੀਂ, ਤੂੰ ਸੇਵਕ ਵੀ ਨਹੀਂ। ਤੇ ਪਤਾ ਕੀ ਕਹਿੰਦਾ? ਕਹਿੰਦਾ ਜੀ ਇੱਕ ਦੋ ਮਹੀਨੇ ਦਾ ਸਮਾਂ ਦੇ ਦਿਓ, ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਵਿਹੜੇ ਵਿੱਚ ਉਹਦੀ ਕਿਰਪਾ ਨਾਲ ਫਿਰ ਬਹਿ ਜਾਵਾਂਗਾ, ਅੱਜ ਮੈਨੂੰ ਸੱਟ ਵੱਜੀ। ਕਹਿੰਦੇ ਮਹੀਨੇ ਕੁ ਬਾਅਦ ਵਿਸਾਖੀ ਸੀ, ਉਹ ਇੱਕ ਚੰਗਾ ਸੰਗ ਹੋਇਆ ਸੀ,
ਹਲੂਣਾ ਅੰਦਰ ਆਇਆ ਸੀ, ਪੰਜਾਂ ਪਿਆਰਿਆਂ ਕੋਲੋਂ ਅੰਮ੍ਰਿਤ ਦੀ ਦਾਤ ਲੈ ਕੇ ਤੇ ਬਾਰਵੀਂ ਦਇਆ ਦਾ, ਜਿਹੜੀ ਆਪਣੇ ਤੇ ਦਇਆ ਕਰਦਾ ਬੰਦਾ ਉਹਦਾ ਪਹਿਲਾ ਪੱਖ ਪੂਰਾ ਕਰ ਲਿਆ। ਕਤਰਾ ਪਾ ਕੇ ਨਾ ਅੰਮ੍ਰਿਤ ਛੱਕ ਕੇ ਨਾਰ ਸਿੰਘ ਫਿਰ ਆਇਆ ਬਾਬਾ ਰਾਮ ਸਿੰਘ ਜੀ ਰਾਮਪੁਰ ਖੇੜਿਆ ਲਿਆ ਕੋ, ਕਹਿੰਦਾ ਮਹਾਂਪੁਰਸ਼ੋ ਮੈਂ ਅੰਮ੍ਰਿਤ ਛੱਕ ਲਿਆ, ਮੈਂ ਗੁਰੂ ਵਾਲਾ ਬਣ ਗਿਆ। ਬੜੇ ਖੁਸ਼ ਹੋਏ ਮਹਾਂਪੁਰਸ਼, ਕਹਿੰਦੇ ਸ਼ਾਬਾਸ਼ ਨਿਤਨੇਮ ਪੱਕਾ ਕਰ ਰਿਹਾ, ਮੈਂ ਸੱਤ ਬਾਣੀਆਂ ਪੜ੍ਹਦਾ, ਰਾਜ ਸਾਹਿਬ ਸੋਹਿਲਾ ਸਾਹਿਬ ਪਾ ਕੇ ਮੈਂ ਸੱਤ ਬਾਣੀਆਂ, ਸ਼ਾਬਾਸ਼। ਕਹਿਣ ਲੱਗੇ ਹੁਣ ਅਰਦਾਸ ਕਰੀਏ, ਗੁਰੂ ਸਾਹਿਬ ਤੈਨੂੰ ਦਰਸ਼ਨ। ਅੱਗੋਂ ਕਹਿੰਦਾ ਜੀ ਇਹ ਅਰਦਾਸ ਰਹਿਣ ਦਿਓ, ਮੈਨੂੰ ਗੁਰੂ ਸਾਹਿਬ ਤੋਂ ਆਹ ਪੁੱਛ ਕੇ ਦੱਸ ਦਿਓ ਮੇਰੀ ਉਮਰ ਕਿੰਨੀ ਰਹਿੰਦੀ। ਗੱਜ ਕੇ ਆਖੋ ਸਤਨਾਮ। ਇਹ ਕੀ ਪੁੱਛਣਾ ਜੀ, ਇਹ ਕਿਉਂ ਪੁੱਛਣਾ ਜੀ? ਨਹੀਂ, ਕਹਿੰਦਾ ਪੁੱਛ ਦਿਓ ਮੇਰੀ ਉਮਰ ਕਿੰਨੀ। ਕਹਿੰਦੇ ਫਿਰ ਕੱਲ ਆਈ ਪੁੱਛ ਕੇ ਰੱਖਾਂਗੇ। ਹੁਣ ਇਹਨੂੰ ਕੋਈ ਹੈਰਾਨਗੀ ਨਾ ਸਮਝ, ਗੱਲਾਂ ਕਰ ਸਕਦੇ ਹੋ, ਗੁਰੂ ਗ੍ਰੰਥ ਸਾਹਿਬ ਗੱਲਾਂ ਕਰਦੇ, ਆਖੋ ਸਤਨਾਮ। ਹਾਜ਼ਰ ਨਾਜ਼ਰ ਜੋ ਕਹਿੰਦੇ ਚਲਾ ਗਿਆ ਘਰ। ਤੇ ਜਦੋਂ ਅਗਲੇ ਦਿਨ ਆਇਆ ਕਹਿੰਦਾ ਜੀ ਪੁੱਛਿਆ ਮੇਰੀ ਉਮਰ ਕਿੰਨੀ, ਗੱਜ ਕੇ ਆਖੋ ਸਤਨਾਮ। ਮਹਾਂਪੁਰਸ਼ ਕਹਿੰਦੇ ਹਾਂ ਪੁੱਛਿਆ, ਜਰਾ ਕਿਰਪਾ ਕਰਿਓ ਜੀ। ਕਹਿੰਦਾ ਜੀ ਫਿਰ ਕੀ ਪੁੱਛਿਆ ਮੇਰੀ ਕਿੰਨੀ ਉਮਰ ਏ? ਬਾਬਾ ਰਾਮ ਸਿੰਘ ਰਾਮਪੁਰ ਖੇੜੇ ਵਾਲੇ ਕਹਿੰਦੇ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛਿਆ ਕਿ ਅਨਾਰ ਸਿੰਘ ਪੁੱਛਦਾ ਉਮਰ ਕਿੰਨੀ, ਤੇ ਤੇਰੇ ਵਾਸਤੇ ਆ ਹੁਕਮਨਾਮਾ ਫਿਰ ਆਇਆ। ਭਾਈ ਰੇ ਸਰ ਜਾਣੋ ਕਾਲ, ਇਉਂ ਸਰ ਜਾਣੋ ਕਾਲ, ਇਉਂ ਸਰ ਜਾਣੋ ਕਾਲ, ਬੋਲੋ ਭੈਣੋ, ਇਉਂ ਸਰ ਜਿਉਂ ਮੱਛੀ ਤਿਉਂ ਮਾਨਸਾ, ਪਵੇ ਅਚਿੰਤਾ ਜਾਲ। ਪਾਈ ਰੇ ਇਉਂ ਸਿਰ ਜਾਣੋ ਕਾਲ, ਇਉਂ ਸਿਰ ਜਾਣੋ। ਸਾਰੇ ਗੱਜ ਕੇ ਆਖੋ ਹੁਣ ਆਪੇ ਇਸ਼ਾਰਾ ਸਮਝ ਲਿਓ, ਗੱਲਾਂ ਤਾਂ ਕਰਦੇ। ਅਗਲੇ ਦਿਨ ਬੜੇ ਚਾਅ ਨਾਲ ਆਇਆ, ਕਹਿੰਦਾ ਜੀ ਪੁੱਛਿਆ ਮੇਰੀ ਉਮਰ ਕਿੰਨੀ? ਕਹਿੰਦੇ ਹਾਂ ਪੁੱਛਿਆ, ਤੇਰੇ ਲਈ ਆਹ ਪੰਗਤੀਆਂ ਆਈਆਂ। ਭਾਈ ਰੇ ਇਉਂ ਸਿਰ ਜਾਣੋ ਕਾਲ, ਜਿਉਂ ਮੱਛੀ ਤਿਉਂ ਮਾਨਸਾ, ਪਵੇ ਅਚਿੰਤਾ ਜਾਲ। ਮਹਾਂਪੁਰਸ਼ ਕਹਿੰਦੇ ਵੀ ਜਿਹੋ ਜਿਹਾ ਇਸ਼ਾਰਾ, ਸਮਾਂ ਤੇਰਾ ਥੋੜਾ ਹੀ ਰਹਿੰਦਾ, ਥੋੜਾ ਹੀ। ਬੜੇ ਧਿਆਨ ਨਾਲ ਸੁਣਿਓ, ਬੜਾ ਸੀਰੀਅਸ ਹੋ ਗਿਆ।
दो चार साल का ही पुराना कि पांच दस साल का ही या साल दो नेड़े तेड़े काल सर ते जो इशारा आया जदों वो चिंता च हो गया ते बाबा हरनाम सिंह जी कहंदे तेनू पहली वधाई जिहड़ी अपने ते दया करी दी ना उहदे छे पक्ष ने तू पहला पक्ष पूरा कीता अपने ते दया दा गुरु वाला बन गए अपने ते दया पहला पक्ष उदास ना वो अपने ते दया दा दूजा पक्ष है बड़े ध्यान नाल सुनियो ए दूजा पक्ष है अपने ते दया ओ की पक्ष है दूजा मौत नू याद रख इनू दूजे पासे ना खड़े हो मैं बाबा जी दी जोरी कह रहा जे आ किते याद रह जे मैं कहना ओ बंदा कदी निंदिया नहीं करे जिनू ए याद रह जे ओ किसे दा बुरा नहीं करे जिन्हों याद रह जाए किसी ने मंदा नहीं बोलेगा जिन्हों याद रह जाए मतलब जे वो किसी का नुकसान करन ते मन कर भी पे ना सौ बारी सोचेगा समा टल जाए आखो साधना माही गुरु 550 साल गुरु नानक जी की बाणी नाल लहर नु समर्पित भाई साहब भाई गुरु इकबाल सिंह जी ਅਤੇ ਭਾਈ ਅਮਨਦੀਪ ਸਿੰਘ ਜੀ ਵੱਲੋਂ ਬੱਚਿਆਂ ਤੇ ਨੌਜਵਾਨਾਂ ਨੂੰ ਗੁਰਬਾਣੀ ਨਾਲ ਜੋੜਨ ਦਾ ਵਿਸ਼ੇਸ਼ ਉਪਰਾਲਾ ਬੱਚਿਆਂ ਦੇ ਗੁਰਬਾਣੀ ਕੰਠ ਸਮਾਗਮ ਜਿਸ ਦਾ ਸਿਲੇਬਸ ਉਮਰ ਦੇ ਹਿਸਾਬ ਨਾਲ ਇਸ ਤਰ੍ਹਾਂ ਹੈ ਉਮਰ 1.5 ਸਾਲ ਤੱਕ ਦਾ ਕੋਈ ਵੀ ਬੱਚਾ ਵਾਹਿਗੁਰੂ ਸ਼ਬਦ ਬੋਲ ਕੇ ਸੁਣਾਵੇ ਅਤੇ ਇਨਾਮ ਪ੍ਰਾਪਤ ਕਰੇ ਉਮਰ 2-5 ਸਾਲ ਗੁਰਮੰਤਰ ਮੂਲ ਮੰਤਰ ਪੰਜ ਪਿਆਰਿਆਂ ਦੇ ਨਾਮ ਚਾਰ ਸਾਹਿਬਜ਼ਾਦਿਆਂ ਦੇ ਨਾਮ ਉਮਰ 5-10 ਸਾਲ ਜਪਜੀ ਸਾਹਿਬ ਦੀਆਂ 15 ਪੌੜੀਆਂ ਤੇ ਚੌਪਈ ਸਾਹਿਬ ਉਮਰ 10-16 ਸਾਲ ਜਪਜੀ ਸਾਹਿਬ ਰਹਿਰਾਸ ਸਾਹਿਬ ਅਤੇ ਕੀਰਤਨ ਸੋਹਿਲਾ ਉਮਰ 16-25 ਸਾਲ ਨਿਤਨੇਮ ਪੰਜ ਬਾਣੀਆਂ ਰਹਿਰਾਸ ਸਾਹਿਬ ਅਤੇ ਕੀਰਤਨ ਸੋਹਿਲਾ ਸਾਰੇ ਬੱਚਿਆਂ ਕੋਲੋਂ 18 ਮਾਰਚ ਦਿਨ ਐਤਵਾਰ ਸਵੇਰੇ 9 ਵਜੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਤਰਨ ਤਾਰਨ ਰੋਡ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਾਠ ਸੁਣੇ ਜਾਣਗੇ ਅਤੇ ਉਮਰ ਮੁਤਾਬਿਕ ਸਿਲੇਬਸ ਸੁਣਾਉਣ ਵਾਲੇ ਹਰੇਕ ਬੱਚੇ ਨੂੰ ਇਨਾਮ ਦਿੱਤੇ ਜਾਣਗੇ ਅਤੇ ਨਾਲ ਹੀ ਇੱਕ ਖੁਸ਼ੀ ਦੀ ਗੱਲ ਹੋਰ ਹੈ ਕਿ ਜਿੰਨੇ ਵੀ ਬੱਚੇ ਪਹਿਲੇ ਦੂਜੇ ਅਤੇ ਤੀਸਰੇ ਨੰਬਰ ਤੇ ਆਉਣਗੇ ਉਹਨਾਂ ਨੂੰ ਕ੍ਰਮਵਾਰ 4100, 3100 ਅਤੇ 2100 ਰੁਪਏ ਇਨਾਮਾਂ ਰੂਪੀ ਪਿਆਰ ਨਾਲ 24 ਮਾਰਚ ਦਿਨ ਸ਼ਨੀਵਾਰ ਨੂੰ ਹੋ ਰਹੇ ਲਾਈਵ ਸਮਾਗਮ ਵਿੱਚ ਸਨਮਾਨਿਤ ਕੀਤਾ ਜਾਵੇਗਾ ਭਾਈ ਗੁਰੂ ਇਕਬਾਲ ਸਿੰਘ ਜੀ ਅਤੇ ਭਾਈ ਅਮਨਦੀਪ ਸਿੰਘ ਜੀ ਵੱਲੋਂ ਬੱਚਿਆਂ ਨੂੰ ਇਸ ਗੁਰਬਾਣੀ ਕੰਠ ਸਮਾਗਮ ਵਿੱਚ ਭਾਗ ਲੈਣ ਦੀ ਬੇਨਤੀ ਕੀਤੀ ਜਾਂਦੀ ਹੈ।